ਕਲਾ ਨੂੰ ਚਾਹੁਣਾ, ਸ਼ਾਇਰੀ ਅਤੇ ਗਾਣਾ। ਉੱਧਰ ਰਹਿ ਗਏ ਸੰਧੂ ਵਰਗੇ, ਹੁਸਨ ਮਰ ਜਾਣਾ ਪਾਕਿਸਤਾਨ 'ਚ। ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ, ਕੁਝ ਮੇਰੇ ਰੋਣ ਦੀਆਂ ਤੇਰੇ ਵੱਖ ਹੋਣ ਦੀਆਂ। ਹਾਏ ਇੰਜ ਨਾ ਆਖੋ ਕਿ ਖੈਰ ਨਹੀਂ ਕਰਦਾ, ਇੰਜ ਨਾ ਆਖੋ ਕਿ ਖੈਰ ਨਹੀਂ ਕਰਦਾ, ਰੱਬ ਕਦੇ ਵੀ ਵੈਰ ਨਹੀਂ ਕਰਦਾ। ਧਰਨੇ ਲਾਉਣ ਲੱਗੇ ਇੰਨਾ ਸੋਚ ਲਿਓ, ਸਪੋਰਟ ਕਦੇ ਵੀ ਸ਼ੇਅਰ ਨਹੀਂ ਕਰਦਾ, ਅਤੇ ਸ਼ੂਗਰ ਵੀ ਮਰਵਾ ਦਿੰਦੀ ਹੈ, ਜਿਹੜਾ ਮਿੱਠਾ ਖਾ ਕੇ ਹੋ ਜਾਂਦੀ ਨਾ ਸ਼ੂਗਰ, ਸ਼ੂਗਰ ਵੀ ਮਰਵਾ ਦਿੰਦੀ ਹੈ, ਨੁਕਸਾਨ ਇਕੱਲਾ ਜ਼ਹਿਰ ਨਹੀਂ ਕਰਦਾ। ਅਤੇ ਆਪਣਿਆਂ 'ਤੇ ਮਾਣ ਨਾ ਕਰਿਓ, ਕਿਉਂਕਿ ਧੋਖਾ ਕਦੇ ਵੀ ਗੈਰ ਨਹੀਂ ਕਰਦਾ। ਕਿਆ ਬਾਤ ਹੈ, ਬੜੀ ਖੂਬਸੂਰਤ ਗੱਲ ਕੀਤੀ ਤੁਸੀਂ, ਅਤੇ ਕੁਛ ਹੋਰ ਵੀ ਸੁਣਾ। ਕਲਾ ਨੂੰ ਚਾਹੁਣਾ ਪਾਕਿਸਤਾਨ 'ਚ, ਕਲਾ ਨੂੰ ਚਾਹੁਣਾ ਪਾਕਿਸਤਾਨ, ਸ਼ਾਇਰੀ ਅਤੇ ਗਾਣਾ। ਉੱਧਰ ਰਹਿ ਗਏ ਸੰਧੂ ਵਰਗੇ, ਹੁਸਨ ਮਰ ਜਾਣਾ ਪਾਕਿਸਤਾਨ 'ਚ। ਲੈ ਤੇ ਕਿਉਂ, ਇਹ 'ਚ ਕੀ ਗਲਤ ਹੈ? ਲੈ ਹਾਂ, ਬਹੁਤ ਸੋਹਣੇ ਆ, ਬਹੁਤ ਸੋਹਣੇ ਆ। ਉੱਧਰ ਉੱਧਰ ਨਖਰੇ ਹੀ ਆ ਬਸ, ਹੋਰ ਕੁਛ ਨਹੀਂ ਹੈਗਾ। ਥੋੜਾ ਗੁਣਗੁਣਾ, ਕੋਈ ਦੋ ਗਾਉਣਾ ਨਹੀਂ ਆਉਂਦਾ ਮੈਨੂੰ, ਤੁਹਾਡੀ ਆਵਾਜ਼ ਬੜੀ ਸੋਹਣੀ ਮੈਨੂੰ ਕਿਸੇ ਨੂੰ। ਆਪ ਨੂੰ ਕੌਣ ਪਸੰਦ ਆ, ਕਿਹੜਾ ਸਿੰਗਰ? ਅਮਰਿੰਦਰ ਗਿੱਲ। ਉਹਦਾ ਹੀ ਕੁਛ ਨਾ। ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ, ਕੁਝ ਮੇਰੇ ਰੋਣ ਦੀਆਂ ਤੇਰੇ ਵੱਖ ਹੋਣ ਦੀਆਂ। ਹਾਏ ਲਾਉਣਾ ਗਲ ਦੇ ਨਾ ਤੈਨੂੰ ਮੈਂ ਅੱਖਾਂ ਫੇਰ ਭਰਨੀਆਂ ਨੇ, ਜਦ ਮਿਲ ਕੇ ਬੈਠਾਂਗੇ ਤਾਂ ਗੱਲਾਂ ਬਹੁਤ ਕਰਨੀਆਂ ਨੇ। ਤੁਹਾਨੂੰ ਦੇਖ ਕੇ, ਤੁਹਾਡੀਆਂ ਗੱਲਾਂ ਸੁਣ ਕੇ ਮੈਨੂੰ ਇੰਝ ਲੱਗਿਆ ਕਿ ਬਾਕੀ ਇੱਥੇ ਈਵੈਂਟ ਦੇਖਣਾ ਇਹਨੇ, ਤੁਸੀਂ ਆਪਣੇ ਲਈ ਕੁੜੀ ਲੱਭਣਾ। ਤੁਹਾਨੂੰ ਕਿਹਨੇ ਦੱਸਿਆ? ਮੈਨੂੰ ਪਤਾ, ਚਲੋ ਇਹਦੀ ਕੁੜੀ ਲੱਭਣੀ ਹੈ ਇੰਡੀਆ 'ਚ, ਜਿਹੜੀ ਨਹੀਂ ਲੱਭੀ ਇੰਨੀ ਦੂਰ ਪਾਕਿਸਤਾਨ ਆ। ਜੰਜਾਂ ਜਾਂਦੀਆਂ ਜੇ ਹੁੰਦੀਆਂ ਲਾਹੌਰ ਨੂੰ, ਜਾ ਕੇ ਚੰਡੀਗੜ੍ਹ ਗੇੜੀਆਂ ਕਿਉਂ ਮਾਰਦੇ? ਗੱਲ ਉਹ ਆ, ਕਿੱਥੋਂ ਆਏ ਜੇ? ਅਸੀਂ ਯੂਕੇ ਬਰਮਿੰਗਮ ਤੋਂ ਆਏ ਹਾਂ। ਨਾ ਤੁਸੀਂ ਪਾਕਿਸਤਾਨ ਦੇ ਪੰਜਾਬੀ ਹੋ ਅਤੇ ਨਾ ਇੰਡੀਆ ਦੇ, ਹੁਣ ਤੁਸੀਂ ਯੂਕੇ ਵਾਲੇ? ਹਾਂਜੀ, ਪਰ ਹੈਗੇ ਅਸੀਂ ਪੰਜਾਬੀ ਆ। ਅਰਸੇ ਤੋਂ ਯੂਕੇ 'ਚ? ਮੈਨੂੰ ਹੋ ਗਏ ਓਵਰ 34 ਈਅਰਸ। 34 ਈਅਰਸ, ਠੀਕ ਹੈ, ਹੁਣ ਤੁਸੀਂ ਪੱਕੇ ਯੂਕੇ? ਹਾਂਜੀ ਬਿਲਕੁਲ। ਮਿਸ ਨਹੀਂ ਕਰਦੇ ਆਪਣੇ ਕਲਚਰ ਨੂੰ? ਹਮੇਸ਼ਾ ਮਿਸ ਕਰਦੇ ਆ ਕਲਚਰ ਨੂੰ, ਤਾਂ ਮਿਸ ਤਾਂ ਕਰੀਏ ਅਸੀਂ ਅਗਰ ਕਲਚਰ ਤੋਂ ਦੂਰ ਹੋਏ ਹੋਈਏ। ਮੈਨੂੰ ਲੱਗਦਾ ਕਿ ਅਸੀਂ ਆਪਣੇ ਕਲਚਰ ਦੇ ਬਹੁਤ ਜ਼ਿਆਦਾ ਨੇੜੇ ਹੈਗੇ, ਦੂਰ ਰਹਿ ਕੇ ਵੀ ਅਸੀਂ ਬਿਲਕੁਲ ਕਲਚਰ ਦੇ ਵਿੱਚ ਹੀ ਰਹਿੰਦੇ ਹਾਂ। ਅਤੇ ਈਜ਼ੀ ਹੈਗਾ ਆਪਣੇ ਬੱਚਿਆਂ ਦੇ ਵਿੱਚ ਵੀ ਇੰਨੀ ਦੂਰ ਰਹਿ ਕੇ ਆਪਣਾ ਕਲਚਰ ਜਿਹੜਾ ਉਹ ਡਿਲੀਵਰ ਕਰਨਾ? ਬਿਲਕੁਲ ਬਿਲਕੁਲ, ਇਹ ਤਾਂ ਬਹੁਤ ਜ਼ਰੂਰੀ ਆ ਕਲਚਰ ਨੂੰ ਡਿਲੀਵਰ ਕਰਨਾ, ਕਿਉਂਕਿ ਜੇ ਅਸੀਂ ਹੀ ਆਪਣੀਆਂ ਜੜ੍ਹਾਂ ਜੜੀਆਂ ਉਹ ਕੱਟ ਦੇਵਾਂਗੇ ਅਤੇ ਫਿਰ ਸਾਡੇ ਬੱਚੇ ਤਾਂ ਆਪਣੇ ਆਪ ਹੀ ਉਹ ਦੂਰ ਜਾਣਗੇ। ਮੇਰੇ ਨਾਲ ਮਸ਼ਹੂਰ ਟਿਕਟੋਕਰ ਮੋਟੂ ਵੀ ਮੌਜੂਦ ਨੇ। ਕਿੰਝ ਦਾ ਲੱਗਿਆ ਤੁਹਾਨੂੰ ਆ ਕੇ ਚੜ੍ਹਦੇ ਪੰਜਾਬ ਅਤੇ ਲਹਿੰਦੇ ਪੰਜਾਬ ਦੇ ਲੋਕ ਇਕੱਠੇ ਵੇਖ? ਹਾਂਜੀ, ਅਸਲਾਮ ਅਲੈਕਮ, ਕਿਆ ਹਾਲ ਚਾਲ ਹੈ ਬੱਚੇ ਵੱਧੇ? ਪਿਓਰ ਪੰਜਾਬੀ? ਬਿਲਕੁਲ ਜੀ, ਪਿਓਰ ਪੰਜਾਬੀ ਹਾਂ ਅਤੇ ਇਵੈਂਟ ਹੀ ਸਾਡਾ ਪੰਜਾਬੀਆਂ ਦਾ, ਅਤੇ ਇਸ ਤੋਂ ਜ਼ਿਆਦਾ ਸਾਨੂੰ ਕੋਈ ਖੁਸ਼ੀ ਨਹੀਂ ਹੋ ਸਕਦੀ, ਕਿਉਂਕਿ ਸਾਡੀ ਮਾਂ ਬੋਲੀ ਨੂੰ ਪ੍ਰਮੋਟ ਕੀਤਾ ਜਾ ਰਿਹਾ। ਇਸ ਵਾਸਤੇ ਇਸ ਤਰ੍ਹਾਂ ਦੇ ਇਵੈਂਟ ਹੋਣੇ ਚਾਹੀਦੇ ਨੇ? ਬਿਲਕੁਲ ਹੋਣੇ ਚਾਹੀਦੇ ਨੇ, ਔਰ ਸਭ ਨਾਲ ਪਹਿਲੀ ਦਸਤਗਾਹ ਤਾਂ ਸਾਡੀ ਮਾਂ ਹੈ, ਅਤੇ ਮੇਰੀ ਇਹ ਰਿਕੁਐਸਟ ਹੈ ਤੁਹਾਡੇ ਇਸ ਮੈਸੇਜ ਦੇ ਤਵੱਸਲ ਕਿ ਸਾਡੀਆਂ ਮਾਵਾਂ ਨੂੰ ਚਾਹੀਦਾ ਕਿ ਬਜਾਏ ਬੱਚਿਆਂ ਨੂੰ ਮੰਮੀ ਡੈਡੀ ਬਣਾਉਣ ਤੋਂ ਨਾ, ਪਹਿਲੇ ਉਹਨਾਂ ਦੇ ਵਿੱਚ ਜਿਹੜੀ ਸਾਡੀ ਕਲਚਰ ਹੈ, ਸਾਡੇ ਕਲਚਰ ਦੀ ਸਾਡੀ ਜਿਹੜੀ ਮਾਂ ਬੋਲੀ ਹੈ ਨਾ, ਉਹਨੂੰ ਪਾਉਣ ਉਹਨਾਂ ਦੇ ਦਿਮਾਗਾਂ 'ਚ।
ਤਾਂ ਕਿ ਆਪਣੀ ਅਸਲ ਜਿਹੜੀ ਰਵਾਇਤ ਨੇ ਨਾ ਉਹ ਨਾ ਭੁੱਲਣ। ਅਤੇ ਕੀ ਵਜ੍ਹਾ ਸਮਝਦੇ ਹੋ ਤੁਸੀਂ ਕਿ ਪੰਜਾਬੀ ਜਿਹੜੀ ਉਹ ਬਹੁਤ ਕੰਮ ਹੋ ਗਈ ਹੈ? ਲੋਕ ਤਾਂ ਕੋਸ਼ਿਸ਼ ਕਰ ਰਹੇ ਨੇ ਅੰਗਰੇਜ਼ੀ ਸਿਖਾ ਦਈਏ, ਬੱਚਿਆਂ ਨੂੰ ਉਰਦੂ ਸਿਖਾ ਦਈਏ, ਲੇਕਿਨ ਪੰਜਾਬੀ ਤੋਂ ਦੂਰ ਕਰ ਦਈਏ। ਇਹ ਤਾਂ ਅਸੀਂ ਗਲਤੀ ਕਰ ਬੈਠੇ ਹਾਂ ਨਾ, ਬੱਚੇ ਸਾਡੇ ਵੱਸਾਂ 'ਚ ਉੱਤੇ ਨੇ ਨਾ। ਵੇਖੋ ਹੁਣ ਤੁਸੀਂ ਅਗਰ ਕਿਸੇ ਅੰਗਰੇਜ਼ੀ ਸਕੂਲ ਤੋਂ ਬੱਚੇ ਪੜ੍ਹਾਉਂਦੇ ਹੋ ਤਾਂ ਬੱਚੇ ਤੁਹਾਡੇ ਵੱਸ 'ਚ ਨਹੀਂ ਆ, ਸਾਰਾ ਦਿਨ ਮੋਬਾਈਲਾਂ 'ਤੇ ਗੇਮਾਂ 'ਤੇ ਖੇਡਦੇ ਨੇ। ਅਸੀਂ ਉਹਨਾਂ ਨੂੰ ਜਿਸ ਵੇਲੇ ਉਹਨਾਂ ਨੂੰ ਮਨ੍ਹਾ ਕਰੀਦਾ ਤਾਂ ਅੱਗੋਂ ਸਾਨੂੰ ਇੰਝ ਛੁੱਟ ਕੇ ਪੈ ਜਾਂਦੇ ਜਿਵੇਂ ਪੰਜਾਬੀ 'ਚ ਆਉਂਦੇ ਨੇ, ਕਿ ਮਤਲਬ ਤਮੀਜ਼ ਹੀ ਭੁੱਲ ਗਏ ਮਾਂ ਪਿਓ ਦੀ। ਅਗਰ ਉਹ ਸਾਡੀ ਪੰਜਾਬੀ 'ਚ ਜਾਂ ਸਾਡੀ ਸਫਕਤ ਕਲਚਰ ਜਿਹੜਾ ਸਾਡੇ ਉਹਦੇ ਵਿੱਚ ਕਰਕੇ ਉਹ ਰਹਿੰਦੇ ਨਾ ਜਿਵੇਂ ਅਸੀਂ ਹਾਂ, ਅਤੇ ਫਿਰ ਅਸੀਂ ਉਹਨਾਂ ਨੂੰ ਡੱਕ ਵੀ ਸਕਦੇ ਸੀ। ਅਤੇ ਤੁਸੀਂ ਤੁਹਾਡੀ ਮੁਲਾਕਾਤ ਹੋਈ ਹੈ ਇੰਡੀਆ ਵਾਲੇ ਪੰਜਾਬੀਆਂ ਨਾਲ, ਕਿੰਝ ਦਾ ਲੱਗਿਆ ਸਾਡੇ ਅਤੇ ਉਹਨਾਂ ਦੇ ਕਲਚਰ 'ਚ ਨੇਚਰ 'ਚ ਕੀ ਫਰਕ? ਉਹ ਲੋਕ ਬਹੁਤ ਬੋਲੇ ਨੇ, ਅਸੀਂ ਪੰਜਾਬੀ ਅਸੀਂ ਨਹੀਂ, ਅਸੀਂ ਵੀ ਬੋਲੇ ਹੈ ਹਾਂ, ਲੇਕਿਨ ਅਸੀਂ ਹੁਣ ਥੋੜ੍ਹਾ ਜਿਹਾ ਨਾ ਆਪਣੇ ਮਤਲਬ ਬਾਹਰ ਨਿਕਲ ਆਏ ਹਾਂ ਪਿੰਡਾਂ 'ਚੋਂ ਥਾਵਾਂ 'ਚੋਂ, ਲੇਕਿਨ ਉਹਨਾਂ 'ਚ ਪੰਜਾਬੀ ਬਹੁਤ ਜ਼ਿਆਦਾ ਹੈ ਅੰਦਰ ਮਸੂਮ ਉਹਨਾਂ ਦੇ ਨਾ। ਤੁਸੀਂ ਉਹਨਾਂ ਦੀਆਂ ਕਦੀ ਪੰਜਾਬੀ ਫਿਲਮਾਂ ਵੇਖੋ ਨਾ, ਤਾਂ ਜੋ ਕਲਚਰ ਸਾਡਾ ਪਹਿਲੇ ਸੀ ਨਾ, ਕਿ ਉਹ ਵਿਆਹ ਹੋਣੇ ਤਾਂ ਮੰਜੀਆਂ ਬਿਸਤਰੇ ਇਕੱਠੇ ਕਰਨੇ, ਹਲਵਾਈ ਬਹਾਣੇ, ਉਹ ਕਲਚਰ ਹੀ ਉਹ ਦਿਖਾਉਂਦੇ ਨੇ ਜਿਹੜਾ ਕਿ ਸਾਡਾ ਕਲਚਰ ਅਸੀਂ ਭੁੱਲ ਗਏ। ਹਾਂ, ਅਸੀਂ ਹੋਰ ਸਾਈਡ ਸਾਡੇ ਤੋਂ ਪਿੰਡਾਂ 'ਚ ਕੱਚਾ ਘਰ ਲੱਭਦਾ ਹੀ ਨਹੀਂ ਹੈ। ਵੀ ਪੰਜਾਬੀ ਹੁਣ ਇਕੱਠੇ ਹੋ ਗਏ ਆ, ਪੰਜਾਬੀ ਜੁੜੇ ਆ, ਸਾਡੀ ਮਾਂ ਬੋਲੀ, ਸਾਡਾ ਕਲਚਰ, ਸਾਡਾ ਬਣਦਾ ਹੱਕ ਜਿਹੜਾ ਸਾਨੂੰ ਦਿੱਤਾ ਜਾਵੇ, ਸਾਡੀ ਮਾਂ ਨੂੰ ਸਾਨੂੰ ਵਾਪਸ ਕੀਤਾ ਜਾਵੇ। ਮਾਂ ਕਿਹੜੀ ਆ? ਮਾਂ ਸਾਡੀ ਮਾਂ ਬੋਲੀ ਆ, ਉਹਨੂੰ ਸਾਡੇ ਬੱਚਿਆਂ ਨੂੰ ਪੜ੍ਹਾਉਣ ਦਾ ਹੱਕ ਦਿੱਤਾ ਜਾਵੇ, ਸਕੂਲਾਂ 'ਚ ਉਹਨਾਂ ਨੂੰ ਲਾਗੂ ਕੀਤਾ ਜਾਵੇ। ਸੋ ਇਹਦਾ ਮਕਸਦ ਓਵਰਆਲ ਇਹ ਆ। ਉਹ ਵੇਖਦੇ ਨੇ ਵੀ ਪਾਕਿਸਤਾਨ ਦੇ ਵਿੱਚ ਇੱਡਾ ਪੁਰਾਣਾ ਕਲਚਰ ਆ, ਕੁਛ ਆ, ਲਾਹੌਰ ਦਾ ਬੜੀ ਹੈ। ਲਾਹੌਰ ਆਪਣੇ ਆਪ 'ਚ ਬੜਾ ਵੱਡਾ ਨਾਂ ਹੈ, ਲਾਹੌਰ ਦੀ ਤਾਰੀਖ ਆਪਣੇ ਆਪ 'ਚ ਬਹੁਤ ਵੱਡੀ, ਸੋ ਲੋਕ ਵੇਖਣਾ ਚਾਹੁੰਦੇ ਨੇ। ਸੋ ਇਹੀ ਕਾਜ਼ ਸਾਡੀ ਕਾਜ਼, ਇਹੋ ਹੀ ਸਾਡਾ ਮਕਸਦ ਵੀ ਅਸੀਂ ਆਪਣੇ ਆਪ ਨੂੰ ਪਛਾਣਨਾ ਵਾ, ਆਪਣੀ ਮਾਂ ਬੋਲੀ ਨੂੰ ਪਛਾਣਨਾ ਵਾ, ਵਾਪਸ ਮੁੜ ਕੇ ਲੈ ਕੇ ਆਉਣਾ, ਅਤੇ ਆਪਣੇ ਮੁਲਕ ਨੂੰ, ਆਪਣੇ ਪੰਜਾਬ ਨੂੰ, ਲਾਹੌਰ ਨੂੰ ਅਸੀਂ ਇੱਕ ਟੂਰਿਸਟ ਹੱਬ ਬਣਾਉਣਾ, ਵੀ ਲੋਕ ਇੱਥੇ ਆਉਣ, ਆ ਕੇ ਘੁੰਮਣ ਫਿਰਨ। ਇੱਥੇ ਸਾਨੂੰ ਕੋਈ ਸਿਕਿਉਰਿਟੀ ਦਾ ਫਲੋਅ ਨਹੀਂ, ਬਹੁਤ ਕੁਛ ਵਧੀਆ ਸਮੂਥ ਚੱਲਦਾ।